ਸਾਊਂਡ ਸਹੀ ਆ ਰਿਹਾ ਯਾਰ, ਸਹੀ ਆ ਰਿਹਾ ਯਾਰ। ਹੁਣ ਮਸ਼ੀਨ ਕੱਢ ਗਈ ਤੇ ਉਹਦਾ ਸੈਂਸਰ ਖਰਾਬ ਆ, ਉਹ ਸੈਂਸਰ ਨਵਾਂ ਲੱਗੇਗਾ। ਇਹ ਹੁਣ ਨਵੀਆਂ ਹਜੇ ਸਾਲ ਤੇ ਦੀ ਉਂਝ ਵਾਰੰਟੀ ਆ, ਮਾਰਚ 'ਚ ਆ ਕੇ ਪੂਰੀ ਹੋਣੀ। ਅੱਛਾ ਭਾਅ ਜੀ, ਕਰੋ ਇੱਕ ਗੇੜਾ ਕੱਢ ਗਈ। ਹਾਂਜੀ, ਸਪਿੰਡਲ ਨੇ ਉਹਨੂੰ ਛੱਡ ਦਿੱਤਾ ਵੀ ਇਹਦੇ ਲੈ ਕਰਤਾ, ਹੁਣ ਇੱਕ ਲਾਇਆ ਤਿੰਨ ਦਫਾ ਉਹਨੇ ਟਰਾਈ ਮਾਰਨੀ ਚਲਾਉਣ ਦੀ ਕੋਸ਼ਿਸ਼ ਕਰ। ਅੱਛਾ, ਗੇੜਾ ਕੱਢ ਕੇ ਤਿੰਨ ਦਫਾ ਆਏਗੀ? ਨਹੀਂ, ਇੱਕ ਦਫਾ ਨਾ, ਇੱਕ ਦਫਾ ਦੇ ਵਿੱਚ ਉਹਨੇ 3 ਵਜੇ ਧਾਗਾ ਚੈੱਕ ਕਰਨਾ। ਅੱਛਾ, ਸੈਂਸਰ ਨੇ ਅਗਰ ਤੇ ਉਹਨੇ ਕਿਹਾ ਵੀ ਠੀਕ ਆ, ਮਾਮਾ ਥੋੜ੍ਹਾ ਜਿਹਾ ਲਾ ਲਿਆ ਉਹਨੇ, ਉੱਥੋਂ ਸਾਕ ਕੀਤਾ, ਥੱਲੋਂ ਸਾਕ ਕੀਤਾ, ਧਾਗਾ ਉੱਥੋਂ ਲੱਥ ਗਿਆ, ਦੁਬਾਰਾ ਚੈੱਕ ਕੀਤਾ, ਅਗਰ ਫਿਰ ਨਹੀਂ ਸਹੀ, ਫਿਰ ਉਹ ਕੱਟ ਮਾਰੇ ਤਿੰਨ ਦਫਾ ਤੋਂ ਬਾਅਦ ਫਿਰ ਉਹ ਬੱਤੀ ਬਾਲ ਕੇ ਉਸ ਟਾਈਮ ਪਏਗਾ ਜਾਂ ਚੱਲ ਜਾ ਜਾਣ ਛੱਡ। ਨਹੀਂ, ਉਹ ਅੱਗੇ ਚਲੀ ਗਈ, ਉਹ ਅੱਗੇ ਚਲ ਗਈ। ਅੱਗੇ ਸਰ ਲੱਗਾ ਫਿਰ ਇੱਕ ਬੈਲਟ, ਉੱਥੇ ਲੱਗਾ ਉਹ ਰਿਸਰਚਰ ਜਿਹੜਾ ਚੈੱਕ ਕਰਦਾ ਖਾਲੀ ਬਾਵਨ ਆ ਜਾਂ ਭਰੀ ਬਾਵਨ। ਖਾਲੀ ਬਾਵਨ ਵਾਲੇ ਜੋ ਉਹ ਲੀਵਰ ਲਾਇਆ ਉਹ ਬਾਵਨ ਐਨੇ ਕਰਕੇ ਥੱਲੇ ਵੱਜਦਾ, ਐਨੇ ਕਰਕੇ ਧਾਗਾ ਕੋਈ ਸ਼ਾਇਦ ਉਹ ਜਿਹੜੇ ਤੋਂ ਥੋੜ੍ਹਾ ਜਿਹਾ ਬਾਵਨ 'ਤੇ ਧਾਗਾ ਹੋਵੇ ਉਹ ਐਨੇ ਕਰਕੇ ਨਾਲ ਆ ਜਾਂਦਾ, ਫਰਕ ਕਰੋ ਇੱਦਾਂ ਦਾ ਉਹ ਇੱਥੇ ਆ ਜਾਣਾ, ਜੋ ਇੱਥੇ ਆ ਜਾਣਾ ਉਹਨੇ ਫਿਰ ਵਾਪਸ ਬੈਕ ਲੈ ਜਾਣਾ। ਠੀਕ, ਉਹ ਦੁਬਾਰਾ ਫਿਰ ਜਾਏਗੀ ਤਾਂ ਫਿਰ ਉਹੀ ਫਿਰ ਮਤਲਬ ਹੋਰ ਸਪਿੰਡਲ 'ਤੇ ਚੱਲ ਜਾਏਗੀ। ਅੱਛਾ, ਉਹਦੇ ਨਾਲ ਥੋੜ੍ਹਾ ਬਹੁਤਾ ਧਾਗਾ ਪਾਓ, ਉੱਥੋਂ ਲੱਥ ਗਿਆ, ਥੱਲੋਂ ਲੱਥ ਗਿਆ, ਉੱਥੋਂ ਜੇ ਲੱਥ ਗਿਆ ਹੋ ਸਕਦਾ ਫਾੜ ਵਾਲਾ ਧਾਗਾ ਉਹਨਾਂ ਹਿੱਸਾ ਲੱਥ ਗਿਆ ਅਤੇ ਸਹੀ ਧਾਗਾ ਆ ਕੇ ਉਹਨੇ ਚਲਾ ਦੇਵੇ। ਅਗਰ ਉਹ ਫਿਰ ਰਿਪੀਟ 'ਚ ਇੱਦਾਂ ਹੁੰਦਾ ਤਾਂ ਉਹ ਫਿਰ ਬਾਵਨ ਬਾਹਰ ਕੱਢ ਦੇਵੇ। ਉਹ ਇਸੇ ਤਰ੍ਹਾਂ ਕੋਈ 10-52 ਮਾਮਲਾ ਚੱਲਦੀਆਂ ਰਹਿਣ ਨਾ ਸਰ, ਵਾਰ ਵਾਰ ਰਿਪੀਟ 'ਚ ਉਹਦੀ ਕਟਿੰਗ ਵੱਧ ਜਾਂਦੀ ਹੈ, ਉਹਦੀ ਐਫੀਸ਼ੀਐਂਸੀ ਮਸ਼ੀਨ ਵੀ ਘੱਟ ਜਾਂਦੀ ਹੈ ਵੀ ਆਪਣਾ ਆਪਣਾ ਸਪਿੰਡਲ ਨੇ ਕੱਟ ਮਾਰੇ। ਉਹ ਫਿਰ ਬਾਵਨ ਅਸੀਂ ਚੈੱਕ ਕਰ ਲਈਏ ਜਾਂ ਅਸੀਂ ਅਲਾਰਮ ਲਾ ਲਈਦਾ ਵੀ ਇਸ ਦਾ ਅਲਾਰਮ ਇਹ ਸਾਨੂੰ ਬਾਵਨ ਕੱਢ ਬਾਹਰ, ਉਹ ਕੱਢ ਜਾਏਗਾ ਸਪਿੰਡਲ ਹੋ ਜਾਏਗਾ ਫਾਲ ਉੱਤੇ ਆ ਜਾਏਗਾ।